सत श्री अकाल दोस्तों, सेंट सोल द टाइम्स तो मैं हाँ कोमल ते लैके हाँ जी थोड़ा अपना हरमन प्यारा प्रोग्राम मुलाकात इन्हां नाल। कहिंदे हुंदे ने कि दंद गया ते स्वाद गया, अखां गईआं ते जहान गया। सोचो जे साडे नाल कुछ इस तरह का वापर जाए ते वध तों वध असीं की करांगे, हत्थां ते हत्थ धर के बैठ जावांगे ते सोचांगे सानूं कोई सहारा दवे। पर साडे जलंधर दा इक ऐसा होनहार जिस दीआं अखां ना होण दे बावजूद भी उन्हां ने देखिआ अपने मन दीआं अखां दे नाल, जहान विच एक ऐसा रुतबा कायम किया जो अज सोहने सोहने वड्डे वड्डे खिडारियों विच उन्हां दा नाम लिया जाता है। उन्हां दा नाम है तजिंद्रपाल सिंह। 2014 दे विच उन्होंने वर्ल्ड कप जीत लिता और नाल दी नाल इंटरनेशनल क्रिकेटर दे नाम नाल जानण वाला नाम तजिंद्रपाल सिंह। ते अज साडे स्टूडियो दे विच आए ने ते करदे आ उन्हां दे नाल मुलाकात। तजिंद्रपाल जी बहुत बहुत स्वागत। सारिआं नूं सत श्री अकाल जी। सत श्री अकाल जी, की हाल चाल ने? बस ठीक ने जी। तजिंद्रपाल जी, तुसी अपनी जर्नी बारे साडना थोड़ा जिहा चानना पाओ। मेरी जिहड़ी जर्नी आ जी, इह मेरी 96-95 तो स्टार्ट हुई सी, जदों मैं गिरन दे कारण ब्लाइंड हो गया जी। ते देहरादून NIVH मॉडल स्कूल तो फिर उस तो बाद उत्थे मैं स्टडी करदा सी ते फिर मेरी उत्थे 12th कंप्लीट हो गई। फिर मैं इत्थे पंजाब आ गया जी। ते पंजाब दे विच फिर मैं चंडीगढ़ DAV कॉलेज ग्रेजुएशन कीती ते नाल नाल पंजाब वल्लों खेडदा रहा। फिर उस तो बाद PGA तो MA कीती ते खेडदा रहा। फिर उस तो बाद 2014 दे विच जिहड़ा कि वर्ल्ड कप सीगा केप टाउन साउथ अफ्रीका विखे, उहदे विच सिलेक्शन होया तां उह खेडे तां जित्ते जी। बहुत वड्डी गल है, तुसीं अफ्रीका दे विच जो वर्ल्ड कप जीत के आए हो, तुहाडी उस दे विच सिलेक्शन किवें होई? उस दे विच मैम सिलेक्शन इदां होई कि उस समय जिहड़े घरेलू टूरनामेंट चल रहे सी उस समय जी, उहनां विच मेरी परफॉर्मेंस जिहड़ी सीगी उह बहुत चंगी सीगी जी, है ना। तो मैच बाय मैच स्कोर कर रहे हैं फिर टूरनामेंट बाय टूरनामेंट मैन ऑफ द सीरीज निकल रहे हैं उस समय। उस समय लगभग जिन्हें भी टूरनामेंट से उन्होंने विच स्कोर काफ़ी कर रहे हैं अच्छा जी। कहते होंगे कि एक प्लेयर की लाइफ के विच किदां दा टाइम होंदा जो बहुत स्कोर कर रहा होंदा, तो एक टाइम इदां दा भी होंदा कि वह बिल्कुल भी नहीं कर रहा होंदा स्कोर ना। तो उस समय मेरी लाइफ का वो मैं कह सकदा कि पीक ते चल रही सी, मैं स्कोर वाइज स्कोर कर रही हां जी, ते ओदे करके फिर मतलब लाइफ दे विच बहुत वड्डा टर्निंग पॉइंट आ गया। हां जी जी। ते होर कुछ भी जानना चाहवांगे हुण तक दीआं कीड़ियां अचीवमेंट ने? फिर उस तो बाद मैम 2015 दे विच इंग्लैंड टूर हां जी। ते फिर उस तो बाद अपना डोमेस्टिक थोड़ा बहुत खेलदे रहे हां पंजाब वल्लों, विच विच खेलदे रहे हां विच विच नहीं जी। ते जड़ी तुहाडी ये पूरी टीम है, इसका तुसी की नाम रखे, कोई थोड़ी संस्था भी है? हाँ जी, साड़ी जड़ी संस्था नहीं बोर्ड ही है जी, क्रिकेट एसोसिएशन फॉर द ब्लाइंड इन पंजाब जी, जड़ी वर्क कर रही है वास्ते जी। हाँ जी हाँ जी, ते वर्क कर रही है ये थ्रू ही पहला जिन्हें भी 2014 दे विच हो गया 2015-16-17 दे विच जिन्हें भी टूरनामेंट आते रहे क्रिकेट एसोसिएशन फॉर द ब्लाइंड इन पंजाब वालों ही टीम जाती रही जी। तो काफ़ी अच्छा परफॉर्मेंस रहा टीम्स का, तो साडे नाल स्पॉन्सरशिप भी काफ़ी जुड़ी हुई सी, तो हुण भी जुड़े हुए ने, है ना। तो हुण इदा आ कि हौली हौली जिदा जिदा स्तर चेंज हुंदा जा रहा, क्योंकि हुण BCCI भी एफर्ट्स कर रहा है, उन्होंने भी अपनी एक कमेटी गठित करती है और हौली हौली ग्राउंडस दे रहा है। असीं जाने आ मैच वॉच करते हैं स्टेडियम दे विच जाके, प्लेयर्स से नाल मिलते हैं स्टेडियम दे विच जाने आ, सारा कुछ करते हैं, तो काफ़ी कुछ चेंज हो रहा। तो आने वाले टाइम तक तुसीं देखोगे कि हौली हौली होर चेंज होएगा। और सब तो वड्डी गल मैं तुहानूं दस दवां, तो साडा जिहड़ा साथ भी काफ़ी दे रहे आ, चाहे वह किंग्स 11 पंजाब वाले होण जां साडी PCA स्टेडियम मोहाली वाली जिहड़ी टीम होवे, सारे सैकटरी सर जां प्रेजीडेंट सर सारे साथ दिंदे आ। जे कोई भी टूरनामेंट हुंदा जां किते भी सानूं किसी भी समय किसी भी चीज़ की जरूरत पैंदी आ जी। हाँ जी, एक गल निजी सवाल पूछना चाहवांगी, क्योंकि माँ अपने बच्चे नूं बहुत ज़्यादा प्यार करती है, है ना। तो इस तरह की हालत में तुहानूं मम्मा ने किदां भेज दिता कि बच्चे तुसीं इन्ने इन्ने वड्डे वड्डे टूरनामेंट करो और माँ दे कोलों इन्नी दूर जाके एक वड्डी वड्डी अचीवमेंट प्राप्त करके आओ? इदां हुंदा जी, जदों असीं एक गुमनामी दे टाइम च जी रहे हुंदे उस वेले, उस वेले लोकां नूं जागरूकता नहीं हुंदी सी, लोकां दे विच बहुत घट जागरूकता हुंदी सी ना, ते लोकां नूं पता नहीं सी हुंदा, पर पेरेंट्स नूं थोड़ी जी जागरूकता सी। कहिंदे हुंदे कदे ना कदे जे किते बच्चे नूं कुछ बनाउणा होवे जां कुछ करना होवे तां फिर ओह मां बाप नूं थोड़ा जिहा अपना जिगरा वड्डा करना ही पैंदा, क्योंकि जे
ਉਹ ਆਪਣਾ ਜਿਗਰਾ ਵੱਡਾ ਨਹੀਂ ਕਰਨਗੇ ਤਾਂ ਆਫ ਕੋਰਸ ਆ ਕੇ ਫਿਰ ਬੱਚੇ ਦੀ ਬੱਚੇ ਦਾ ਉਹਨਾਂ ਨਾਮ ਵੀ ਨਾ ਬਣੇ। ਹਾਂਜੀ ਹਾਂਜੀ ਇਹ ਸਵਾਲ ਪੁੱਛਣ ਦਾ ਸਿਰਫ ਇਹੀ ਤਾਤਪਰਯ ਸੀ ਬਿਕੋਜ਼ ਅੱਜ ਕੱਲ੍ਹ ਸਾਡੇ ਪੰਜਾਬ ਦੇ ਵਿੱਚ ਬੜੇ ਸਾਰੇ ਬੱਚੇ ਇਸ ਤਰ੍ਹਾਂ ਦੇ ਹੈ ਨੇ ਜੋ ਸਪੈਸ਼ਲ ਨੇ ਤੇ ਉਹਨਾਂ ਦੀ ਮਾਵਾਂ ਕਹਿੰਦੀ ਨੇ ਅਸੀਂ ਆਪਣੇ ਬੱਚੇ ਦੀ ਫੁੱਲਾਂ ਵਾਂਗ ਕੇਅਰ ਕਰੀਏ, ਬੱਚਿਆਂ ਨੂੰ ਥੋੜੇ ਕੰਡੇ ਲੱਗਣ ਦਿਓ, ਕੰਡੇ ਲੱਗਣਗੇ ਤੇ ਤੁਹਾਡੇ ਬੱਚੇ ਤੁਹਾਡਾ ਆਪਣੇ ਸਟੇਟ ਦਾ ਆਪਣੇ ਪਰਿਵਾਰ ਦਾ ਨਾਮ ਵੀ ਰੋਸ਼ਨ ਕਰਨਗੇ। ਸੋ ਅੱਜ ਬਹੁਤ ਵੱਡਾ ਨਾਮ ਰੋਸ਼ਨ ਕੀਤਾ ਹੈ ਤਜਿੰਦਰਪਾਲ ਜੀ ਨੇ ਤੇ ਤਜਿੰਦਰਪਾਲ ਜੀ ਤੋਂ ਅਸੀਂ ਪੁੱਛਦੇ ਹਾਂ ਕਿ ਤਕਨੀਕ ਕਿਵੇਂ ਹੁੰਦੀ ਉਹਨਾਂ ਦੀ ਖੇਡ ਦੀ? ਜਿਹੜੀ ਤਕਨੀਕ ਹੁੰਦੀ ਆ ਜਾਂ ਇਹਦੇ ਰੂਲ ਰੈਗੂਲੇਸ਼ਨ ਹੁੰਦੇ ਆ ਮੈਂ ਤੁਹਾਨੂੰ ਦੱਸਣਾ, ਇਹਦੇ ਵਿੱਚ 3 ਕੈਟਾਗਰੀਜ਼ ਹੁੰਦੀਆਂ ਜੀ, V1 V2 V3 ਜੀ। ਜਿਹੜੀ V1 ਕੈਟਾਗਰੀ ਹੁੰਦੀ ਆ ਉਹਦੇ ਵਿੱਚ 4 ਪਲੇਅਰ ਖੇਡਦੇ ਆ ਤੇ ਜਿਹੜੀ V2 ਕੈਟਾਗਰੀਜ਼ ਹੁੰਦੀ ਆ ਉਹਦੇ ਵਿੱਚ 3 ਪਲੇਅਰ ਖੇਡਦੇ ਆ, ਉਹਨਾਂ ਨੂੰ 4 ਮੀਟਰ ਤੱਕ ਦਿਖਾਈ ਦਿੰਦਾ, ਤੇ ਜਿਹੜੀ V3 ਕੈਟਾਗਰੀ ਹੁੰਦੀ ਆ ਉਹਦੇ ਵਿੱਚ 4 ਪਲੇਅਰ ਖੇਡਦੇ ਆ, ਉਹਨਾਂ ਨੂੰ 6 ਮੀਟਰ ਤੱਕ ਦਿਖਾਈ ਦਿੰਦਾ। ਇਹਨਾਂ 3 ਕੈਟਾਗਰੀਜ਼ ਦੇ ਨਾਲ ਮਿਲ ਕੇ ਟੀਮ ਬਣਦੀ ਆ ਜੀ, ਔਰ ਹਰ ਕੈਟਾਗਰੀਜ਼ ਦੇ ਵਿੱਚ ਇੱਕ ਇੱਕ ਪਲੇਅਰ ODI ਸੀਰੀਜ਼ ਵਾਸਤੇ ਐਕਸਟਰਾ ਹੁੰਦਾ, ਤੇ ਜੇ ਕਿਤੇ ਅਸੀਂ ਬਾਹਰ ਜਾਣਾ ਹੋਵੇ, ਫੋਰਨ ਜਾਣਾ ਹੋਵੇ ਕਿ ਪਲੇਅਰ ਇੰਜਰਡ ਨਾ ਹੋ ਜਾਵੇ, ਤਾਂ ਹਰ ਕੈਟਾਗਰੀਜ਼ ਦੇ ਵਿੱਚ 2-2 ਪਲੇਅਰ ਐਕਸਟਰਾ ਹੁੰਦੇ ਜੀ ਜੀ। ਤੇ ਤੁਹਾਨੂੰ ਪਤਾ ਕਿੱਦਾਂ ਲੱਗਦਾ ਬਾਲ ਦਾ? ਜਿਹੜੀ ਇਹਦੀ ਬਾਲ ਹੁੰਦੀ ਆ ਪਲਾਸਟਿਕ ਦੀ ਹੁੰਦੀ ਆ, ਉਹਦੇ ਵਿੱਚ ਉਹ ਪਲਾਸਟਿਕ ਫਾਈਬਰ ਦੀ ਹੁੰਦੀ ਆ, ਉਹਦੇ ਵਿੱਚ ਸਾਈਕਲ ਦੀਆਂ ਗੋਲੀਆਂ ਪਈਆਂ ਹੁੰਦੀਆਂ ਤੇ ਉਹਦੀ ਸਾਊਂਡ ਤੋਂ ਪਤਾ ਲੱਗਦਾ ਕਿ ਬਾਲ ਆ ਰਹੀ ਆ। B1 ਨੂੰ ਉਹ ਤੋਂ ਪਤਾ ਲੱਗਦਾ, ਜਿਹੜੇ B2 ਜਾਂ B3 ਪਲੇਅਰ ਹੁੰਦੇ ਆ ਉਹਨਾਂ ਨੂੰ ਤਾਂ ਥੋੜਾ ਜਿਹਾ ਦਿਖਦਾ ਹੀ ਹੁੰਦਾ। ਹਾਂਜੀ, ਤੁਹਾਨੂੰ ਜ਼ਿੰਦਗੀ ਸਭ ਨਾਲ ਜ਼ਿਆਦਾ ਮੋਟੀਵੇਟ ਕਿਹਨੇ ਕੀਤਾ? ਮੋਟੀਵੇਟ ਤਾਂ ਜੀ ਦੇਖੋ ਜਿਹੜੀਆਂ ਚੀਜ਼ਾਂ ਹੁੰਦੀਆਂ ਮੋਟੀਵੇਟ ਤਾਂ ਬੰਦਾ ਹੁੰਦਾ ਹੀ ਰਹਿੰਦਾ। ਕਦੇ ਆਪਾਂ ਯੁਵਰਾਜ ਸਿੰਘ ਜੀ ਨੂੰ ਦੇਖਦੇ ਹਾਂ, ਸਚਿਨ ਨੂੰ ਦੇਖਦੇ ਹਾਂ, ਹੈ ਨਾ ਜੀ, ਤੇ ਇਹਨਾਂ ਨੇ ਕਾਫੀ ਕੰਟਰੀਜ਼ ਦੀ ਸੇਵਾ ਕੀਤੀ, ਹੋਰ ਵੀ ਕਈ ਖਿਲਾੜੀ ਹੈ, ਕਪਿਲ ਦੇਵ ਜੀ ਹੋ ਗਏ, ਹੈ ਨਾ ਜੀ, ਇਹਨਾਂ ਨੂੰ ਇਹਨਾਂ ਦੀਆਂ ਕਹਾਣੀਆਂ ਸੁਣ ਸੁਣ ਕੇ ਵੱਡੇ ਹੋਏ ਆ ਜੀ। ਸਚਿਨ ਜੀ ਨੂੰ ਤਾਂ ਯੂਵੀ, ਇਹਨਾਂ ਨੂੰ ਯੂਵੀ ਜੀ ਸਾਡੇ ਪੰਜਾਬ ਦੇ ਪਲੇਅਰ ਹੈ, ਹਰਭਜਨ ਸਰ ਵੀ, ਹੈ ਨਾ, ਇਹਨਾਂ ਨੂੰ ਅਸੀਂ ਦੇਖ ਦੇਖ ਕੇ ਵੱਡੇ ਖੇਡਦੇ ਆ, ਹੈ ਨਾ, ਤੇ ਪਰ ਇਦਾਂ ਹੀ ਫਿਰ ਇੱਛਾਵਾਂ ਪੈਦਾ ਹੋਣ ਲੱਗ ਪੈਂਦੀਆਂ ਕਿ ਅਸੀਂ ਵੀ ਆਪਣੀ ਕੰਟਰੀਜ਼ ਵਾਸਤੇ, ਆਪਣੀ ਸਟੇਟ ਵਾਸਤੇ ਕੁਛ ਕਰੀਏ ਜੀ। ਤੇ ਚਲੋ ਠੀਕ ਹੈ, ਜੇ ਪਤਾ ਨਹੀਂ ਜੇ ਆਈਜ਼ ਹੁੰਦੀਆਂ ਤੇ ਇਹ ਚੀਜ਼ਾਂ ਲਾਈਫ ਦੇ ਵਿੱਚ, ਇਹ ਮੇਰੀ ਬੁੱਕਸ ਦੇ ਵਿੱਚ ਹੁੰਦੀਆਂ ਜਾਂ ਨਹੀਂ ਹੁੰਦੀਆਂ, ਹੈ ਨਾ, ਪਰ ਚਲੋ ਮੇਰੀ ਆਈਜ਼ ਤਾਂ ਗਈ ਤਾਂ ਕੁਛ ਗਿਆ ਤੇ ਕੁਛ ਮਿਲਿਆ ਵੀ ਜ਼ਰੂਰ ਹੈ। ਬਿਲਕੁਲ, ਆਪਣੀ ਕੰਟਰੀਜ਼ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਸਭ ਤੋਂ ਵੱਡੀ ਗੱਲ ਜੀ, ਤੇ ਆਪਣੀ ਸਟੇਟ ਦਾ ਸੇਵਾ ਕਰਨ ਦਾ ਮੌਕਾ ਮਿਲਿਆ, ਹੈ ਨਾ, ਤੇ ਮੈਂ ਤਾਂ ਚਾਹੁੰਦਾ ਕਿ ਹਰ ਜਨਮ ਦੇ ਵਿੱਚ ਮੈਨੂੰ ਮੇਰੀ ਮਾਂ ਮੈਨੂੰ ਮੌਕਾ ਦੇਵੇ ਕਿ ਮੈਂ ਆਪਣੀ ਸਟੇਟ ਦਾ ਤਾਂ ਆਪਣੀ ਕੰਟਰੀਜ਼ ਦੀ ਸੇਵਾ ਇਸੇ ਤਰ੍ਹਾਂ ਕਰ ਸਕਾਂ। ਅੱਜ ਦੀ ਜੋ ਸਟੋਰੀ ਹੈ ਤੁਹਾਡੇ ਲਈ ਬਹੁਤ ਵੱਡੀ ਮੋਟੀਵੇਸ਼ਨ ਹੋਏਗੀ, ਤੁਸੀਂ ਇਹਨਾਂ ਤੋਂ ਇੰਸਪਾਇਰ ਹੋਵੋਗੇ ਔਰ ਆਪਣੇ ਬੱਚਿਆਂ ਨੂੰ ਬਹੁਤ ਵੱਡੀਆਂ ਵੱਡੀਆਂ ਗੱਲਾਂ ਸੁਣਾਓਗੇ। ਗੱਲਾਂ ਸੁਣਾਉਣ ਦੇ ਨਾਲ ਹੈ ਕਿ ਤੁਹਾਡੇ ਬੱਚੇ ਇੰਸਪਾਇਰ ਹੋਣ ਤੇ ਤੁਹਾਡਾ ਤੇ ਆਪਣੇ ਪਰਿਵਾਰ ਦਾ ਨਾਮ ਵੀ ਰੋਸ਼ਨ ਕਰਨ। ਕਹਿੰਦੇ ਨੇ ਜੋ ਤੁਹਾਨੂੰ ਕਿਤੇ ਨਾ ਕਿਤੇ ਮੋਟੀਵੇਸ਼ਨ ਮਿਲਦਾ ਹੈ ਤੇ ਜ਼ਰੂਰ ਲਿਆ ਕਰੋ। ਸੋ ਅੱਜ ਅਸੀਂ ਗੱਲਬਾਤ ਕਰਾਂਗੇ ਤਜਿੰਦਰਪਾਲ ਹੋਣਾ ਨਾਲ ਕਿ ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਕਿੰਨੀਆਂ ਔਂਕੜਾਂ ਦਾ ਸਾਹਮਣਾ ਕੀਤਾ ਹੈ। ਔਂਕੜਾਂ ਤਾਂ ਜੀ ਇੱਦਾਂ ਦੀ ਗੱਲ ਹੁੰਦੀ ਆ, ਔਂਕੜਾਂ ਤਾਂ ਤੁਸੀਂ ਕਿਸੇ ਵੀ ਚੀਜ਼ ਨੂੰ ਅਚੀਵ ਕਰਨ ਵਾਸਤੇ ਤੁਰ ਪਓ ਜਾਂ ਕੋਈ ਵੀ ਲਕਸ਼ ਨਿਰਧਾਰਿਤ ਕਰ ਲਓ, ਉਹਦੇ ਵਾਸਤੇ ਔਂਕੜਾਂ ਤਾਂ ਆਉਣੀਆਂ ਜੀ। ਬਿਲਕੁਲ, ਹੈ ਨਾ, ਕੁਛ ਲੋਕ ਤੁਹਾਨੂੰ ਇਗਨੋਰ ਕਰੂਗੇ, ਕੁਛ ਕਿਤੇ ਤੁਸੀਂ ਇਕੱਲੇ ਹੋ ਜਾਓਗੇ, ਸਾਰੇ ਲੋਕ ਹੱਸੂਗੇ, ਪਰ ਤੁਹਾਨੂੰ ਕੀ ਆ ਕਿ ਤੁਹਾਨੂੰ ਤੁਹਾਡਾ ਲਕਸ਼ ਨਜ਼ਰ ਆਉਣਾ ਚਾਹੀਦਾ, ਨਾ ਕਿ ਉਹ ਲੋਕ ਨਜ਼ਰ ਆਉਣੇ ਚਾਹੀਦੇ ਆ, ਹੈ ਨਾ। ਜਦੋਂ ਤੁਹਾਡੇ ਲਕਸ਼ ਪੂਰੇ ਹੋ ਗਏ ਫਿਰ ਉਹ ਲੋਕ ਤੁਹਾਡੇ ਤਰਫ ਦੇਖੂਗੇ, ਹੈ ਨਾ। ਜੇ ਤੁਸੀਂ ਉਹਨਾਂ ਦੀ ਤਰਫ ਦੇਖਣਾ ਸ਼ੁਰੂ ਕਰਤਾ, ਮੇਰਾ ਮੰਨਣਾ ਹੈ ਲਾਈਫ ਦੇ ਵਿੱਚ ਕਿ ਫਿਰ ਤੁਹਾਡੇ ਲਕਸ਼ ਨਹੀਂ ਦਿਖਣਗੇ, ਫਿਰ ਤੁਹਾਨੂੰ ਲੋਕ ਦਿਖਣਗੇ, ਤਾਂ ਸਾਨੂੰ ਲੋਕ ਨਹੀਂ ਦਿਖਣੇ ਚਾਹੀਦੇ, ਸਾਨੂੰ ਆਪਣੇ ਲਕਸ਼ ਦਿਖਣੇ ਚਾਹੀਦੇ। ਜਦੋਂ ਸਾਡੇ ਲਕਸ਼ ਪੂਰੇ ਹੁੰਦੇ ਫਿਰ ਲੋਕ ਦੇਖਦੇ। ਬਿਲਕੁਲ ਬਿਲਕੁਲ, ਹਾਂਜੀ, ਬਹੁਤ ਸੋਹਣੀ ਗੱਲ ਹੈ। ਜ਼ਿੰਦਗੀ ਦਾ ਏਮ ਕੀ ਹੈ ਤੁਹਾਡਾ? ਏਮ ਤਾਂ ਜੀ ਹੁਣ ਨਵੇਂ ਨਵੇਂ ਸੁਪਨੇ ਬੁਣੀ ਜਾਂਦੇ, ਪਹਿਲਾਂ ਸੀਗਾ ਕਿ ਵਰਲਡ ਕੱਪ ਖੇਡਾਂਗੇ, ਇੰਡੀਆ ਵਾਸਤੇ ਜਿੱਤਾਂਗੇ, ਇੰਡੀਆ ਵਾਸਤੇ ਇੱਦਾਂ ਕਰਾਂਗੇ, ਹੈ ਨਾ, ਲੀਗਸ ਕਰਾਵਾਂਗੇ, ਬਹੁਤ ਕੁਛ ਕਰਾਵਾਂਗੇ, ਬਸ ਇੱਦਾਂ ਹੀ ਸੁਪਨੇ ਚੱਲ ਰਹੇ ਆ। ਹੁਣ ਇੱਕ ਜਿੱਦਾਂ ਅਕੈਡਮੀ ਖੋਲਣ ਜਾ ਰਿਹਾ, ਮੈਂ ਆਪਣੀ ਅਕੈਡਮੀ ਖੋਲੂੰਗਾ, ਉਹਦੇ ਵਿੱਚ ਸਾਰੇ ਜਿੰਨੇ ਵੀ ਹੈਂਡੀਕੈਪ ਡਿਸੇਬਿਲਟੀ ਹੋਣਗੇ ਉਹਨਾਂ ਨੂੰ ਪ੍ਰਸ਼ਿਕਸ਼ਣ ਦਿਆ ਕਰਾਂਗੇ ਉੱਥੇ, ਹੈ ਨਾ, ਕਿ ਹੋਰ ਵੀ ਕੋਈ ਆਪਣੇ ਪੰਜਾਬ 'ਚੋਂ ਪਲੇਅਰ ਨਿਕਲ ਜਿਹੜੇ ਮੇਰੀ ਤਰ੍ਹਾਂ ਹੀ ਆਪਣੀ ਕੰਟਰੀਜ਼ ਦੀ, ਆਪਣੀ ਸਟੇਟ ਦੀ, ਪਹਿਲਾਂ ਆਪਣੇ ਸਟੇਟ ਦੀ ਫਿਰ ਆਪਣੀ ਕੰਟਰੀਜ਼ ਦੀ ਸੇਵਾ ਕਰ ਸਕਣ, ਹੈ ਨਾ ਜੀ। ਅਤੇ ਬਸ ਇੱਦਾਂ ਹੀ ਆ, ਛੋਟੇ ਛੋਟੇ ਲਕਸ਼ ਆ, ਜਦੋਂ ਕਹਿੰਦੇ ਇੱਕ ਲਕਸ਼ ਪੂਰਾ ਹੋ ਜਾਂਦਾ ਫਿਰ ਦੂਜਾ ਬਣਨਾ ਸ਼ੁਰੂ ਹੋ ਜਾਂਦਾ, ਜਦੋਂ ਦੂਜਾ ਬਣ ਪੂਰਾ ਹੋ ਜਾਂਦਾ ਫਿਰ ਤੀਜਾ ਬਣਨਾ ਸ਼ੁਰੂ ਹੋ ਜਾਂਦਾ। ਲਕਸ਼ ਕਦੇ ਸਾਡੀ ਜ਼ਿੰਦਗੀ ਦੇ, ਜਦ ਤੱਕ ਅਸੀਂ ਅਕਾਲ ਚਲਾਣਾ ਮੇਰਾ ਮੰਨਣਾ ਨਹੀਂ ਕਰਦੇ ਨਾ, ਲਕਸ਼ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ ਆਉਂਦੇ ਹੀ ਰਹਿੰਦੇ। ਬਿਲਕੁਲ ਬਿਲਕੁਲ,
ਬਹੁਤ ਵੱਡੀ ਗੱਲ ਹੈ ਸੁਪਨੇ ਬੁਣਨਾ ਤੇ ਸੁਪਨਿਆਂ ਨੂੰ ਪਰੋਣਾ, ਉਸ ਤੋਂ ਜ਼ਿਆਦਾ ਵੱਡੀ ਗੱਲ ਹੈ, ਸਭ ਤੋਂ ਵੱਡੀ ਗੱਲ ਹੈ ਕਿ ਸਪੈਸ਼ਲ ਵਾਸਤੇ ਤੁਸੀਂ ਆਪਣੇ ਵੱਲੋਂ ਕੀ ਉਹਨਾਂ ਦੀ ਸੇਵਾ ਕਰਦੇ ਹੋ। ਬਹੁਤ ਵੱਡਾ ਸੁਪਨਾ ਹੈ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਔਰ ਇਹਨਾਂ ਦੇ ਸਾਰੇ ਸੁਪਨੇ ਪੂਰੇ ਕਰੇ। ਜਿਹੜੀ ਤੁਹਾਡੀ ਅਕੈਡਮੀ ਹੈ, ਕੀ ਨਾਮ ਹੈ ਉਸਦਾ? ਮੈਮ ਇਹੀ ਜਿਹੜੀ ਸਾਡੀ ਐਸੋਸੀਏਸ਼ਨ ਵਰਕ ਕਰ ਰਹੀ ਹੈ ਉਹਦੇ ਨਾਂ ਤੇ ਰੱਖਾਂਗੇ, ਕ੍ਰਿਕਟ ਐਸੋਸੀਏਸ਼ਨ ਫੋਰ ਦਾ ਬਲਾਈਂਡ ਇਨ ਪੰਜਾਬ। ਜੀ ਹਾਂਜੀ। ਤੇ ਹੁਣ ਤੱਕ ਜਿਹੜੇ ਤੁਹਾਡੇ ਮਨ ਦੇ ਸੁਪਨੇ ਸੀਗੇ ਕਿੰਨੇ ਕੁ ਪੂਰੇ ਹੋ ਗਏ, ਕਿੰਨੇ ਕੁ ਰਹਿ ਗਏ? ਮੈਮ ਮਨ ਦੇ ਸੁਪਨੇ ਦਾ ਸਭ ਤੋਂ ਵੱਡੀ ਅਚੀਵਮੈਂਟ ਦੱਸਾਂ ਕੀ ਹੁੰਦੀ ਮੈਮ, ਚਾਹੇ ਕੋਈ ਵੀ ਪਲੇਅਰ ਹੋਵੇ, ਜਦੋਂ ਸ਼ੁਰੂ ਤੋਂ ਸ਼ੁਰੂ ਸਟਾਰਟ ਕਰਦਾ ਨਾ ਖੇਲਣਾ, ਤੇ ਉਹਦੀ ਮਨ ਦੀ ਇੱਛਾ ਹੁੰਦੀ ਕਿ ਮੈਂ ਆਪਣੀ ਦੇਸ਼ ਕੰਟਰੀ ਵਾਸਤੇ ਵਰਲਡ ਕੱਪ ਜਿੱਤਾਂ। ਜੀ ਵਰਲਡ ਕੱਪ ਜਿੱਤ ਚੁੱਕੇ ਹਾਂ ਜੀ, ਹੈ ਨਾ, ਇਹ ਬਹੁਤ ਵੱਡੀ ਅਚੀਵਮੈਂਟ ਹੈ। ਇਸ ਦੇ ਬਾਰੇ ਅਸੀਂ ਗੱਲ ਕਰਦੇ ਹਾਂ, ਜਦੋਂ ਵਰਲਡ ਕੱਪ ਜਿੱਤਿਆ ਤੇ ਪਰਿਵਾਰ ਵੱਲੋਂ, ਮੁਹੱਲੇ ਵੱਲੋਂ, ਕਲੋਨੀ ਵੱਲੋਂ ਕਿੰਨਾ ਕੁ ਭਰਮਾ ਹੁੰਗਾਰਾ ਮਿਲਿਆ? ਹਾਂਜੀ ਮੈਮ, ਹੁੰਗਾਰਾ ਕਾਫੀ ਮਿਲਿਆ ਸੀ। ਹਾਂਜੀ, ਸਾਨੂੰ ਜਦੋਂ ਅਸੀਂ ਵਰਲਡ ਕੱਪ ਜਿੱਤੇ ਹਾਂ, ਸਾਨੂੰ ਪ੍ਰਾਈਮ ਮਿਨਿਸਟਰ ਜੀ ਨੇ ਬੁਲਾਇਆ, ਔਰ ਸਭ ਤੋਂ ਵੱਡੀ ਗੱਲ ਅੱਜ ਜਿਹੜੀ ਮੈਂ ਭੁੱਲ ਨਹੀਂ ਸਕਦਾ ਕਿ ਜਦੋਂ ਅਸੀਂ ਫਲਾਈਟ ਤੋਂ ਨੀਚੇ ਉਤਰੇ ਹਾਂ ਦਿੱਲੀ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਦੇ ਵਿੱਚ, ਜੀ ਸਾਨੂੰ ਜਿਹੜੇ ਉਸ ਸਮੇਂ 2014 ਚ ਵਿੱਚ ਸਪੋਰਟਸ ਮੰਤਰੀ ਸੀ, ਉਹਨਾਂ ਨੇ ਸਾਨੂੰ ਆਣ ਕੇ ਰਿਸੀਵ ਕੀਤਾ, ਫਿਰ ਉਹ ਸਾਨੂੰ ਲੈ ਕੇ ਗਏ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਨਾਲ ਮੀਟ ਕਰਵਾਈ। ਜੀ, ਤੇ ਜਦੋਂ ਪੰਜਾਬ ਪਹੁੰਚੇ, ਆਪਣੇ ਵਤਨ, ਆਪਣੇ ਦੇਸ਼ ਚ ਪਹੁੰਚੇ, ਉਦੋਂ ਕਿਸ ਤਰ੍ਹਾਂ ਦਾ ਸੀਗਾ ਵੈਲਕਮ? ਉਦੋਂ ਹੋਰ ਵੀ ਵਧੀਆ ਸੀ, ਕਿਉਂਕਿ ਉਦੋਂ ਆਪਣੇ ਸਾਹਮਣੇ ਪਰਿਵਾਰ ਸੀ ਔਰ ਸਾਰੇ ਜਿੰਨੇ ਵੀ ਕੁਲਿੰਗ ਹੈਗੇ ਨਾਲ ਰਹਿੰਦੇ ਸੀਗੇ ਉਹ ਸੀਗੇ ਨਾਲ, ਤੇ ਉਹ ਮੈਨੂੰ ਰਿਸੀਵ ਕਰਕੇ ਲਿਆਏ ਸੀਗੇ, ਤੇ ਜਿਹੜੇ ਆਪਣੇ ਇੱਥੇ ਦੇ ਮੁਹੱਲੇ ਦੇ ਕੌਂਸਲਰਸ ਵਗੈਰਾ ਹੋ ਗਏ, ਇਹਨਾਂ ਨੇ ਸਾਰਾ ਇੱਕ ਮੂਵਮੈਂਟ ਕੱਢਿਆ ਸੀਗਾ ਪੂਰੀ ਮਾਰਕੀਟ ਦੇ ਵਿੱਚ। ਜੀ ਜੀ ਜੀ, ਮਤਲਬ ਬਹੁਤ ਅੱਛਾ ਉਹ ਪਲ ਸੀਗਾ ਜਿਹੜਾ ਤੁਸੀਂ ਸਾਡੇ ਨਾਲ ਸਾਂਝਾ ਕਰ ਰਹੇ ਹੋ। ਹਾਂਜੀ ਹਾਂਜੀ। ਤੇ ਸਾਡੀ ਸਰਕਾਰ ਵੱਲੋਂ ਤੁਹਾਨੂੰ ਕੋਈ ਸਪੋਰਟ ਮਿਲੀ? ਨਹੀਂ, ਸਰਕਾਰ ਵੱਲੋਂ ਤਾਂ ਕੋਈ ਸਪੋਰਟ ਨਹੀਂ ਮਿਲੀ, ਉਦੋਂ ਦਾ ਧੱਕੇ ਹੀ ਖਾ ਰਿਹਾ। ਪਹਿਲਾਂ ਅਕਾਲੀ ਦਲ ਸਰਕਾਰ ਸੀ, ਤੁਹਾਨੂੰ ਪਤਾ ਹੀ ਆ ਸਾਰੀ ਮੀਡੀਆ ਨੂੰ, ਤੇ ਉਦੋਂ ਘੁੰਮਦਾ ਰਿਹਾ, ਫਿਰ ਕਾਂਗਰਸ ਆਈ ਉਦੋਂ ਘੁੰਮਦਾ ਪਿਆ, ਤਾਂ ਹੁਣ ਆਮ ਆਦਮੀ ਪਾਰਟੀ ਆਈ ਆ ਤੇ ਹਜੇ ਤੱਕ ਤਾਂ ਘੁੰਮ ਹੀ ਰਿਹਾ, ਦੇਖੋ ਕੀ ਹੁੰਦਾ ਜੀ। ਕੀ ਉਮੀਦਾਂ ਨੇ ਤੁਹਾਨੂੰ ਆਮ ਆਦਮੀ ਪਾਰਟੀ? ਉਮੀਦਾਂ ਇਹੀ ਨੇ ਕਿ ਕਹਿੰਦੇ ਕੰਮ ਕਰ ਰਹੇ ਹਾਂ ਸਰ, ਕੰਮ ਕਰੋ ਸਰ, ਕੰਮ ਕਰ ਰਹੇ ਹਾਂ, ਕੰਮ ਕਰੋ ਸਰ, ਪਰ ਦੇਖੋ ਜਿਹੜੇ ਸਪੋਰਟਸਮੈਨ ਜਿਹਨਾਂ ਨੇ ਆਪਣੀ ਕੰਟਰੀਜ਼ ਦੀ ਇੰਨੀ ਸੇਵਾ ਕੀਤੀ, ਆਪਣੀ ਸਟੇਟ ਦੀ ਸੇਵਾ ਕੀਤੀ, ਕੰਟਰੀਜ਼ ਦੀ ਸੇਵਾ ਕੀਤੀ, ਔਰ ਅੱਜ ਕਰਦੇ ਕਰਦੇ ਉਹਨਾਂ ਦੀਆਂ ਉਮਰਾਂ ਹੋ ਚੱਲੀਆਂ, ਹੈ ਨਾ, ਜੇ ਹੁਣ ਤੁਸੀਂ ਨਹੀਂ ਉਹਨਾਂ ਦਾ ਹੱਥ ਫੜੂਗੇ ਨਾ, ਫਿਰ ਕਿਸੇ ਨੇ ਵੀ ਨਹੀਂ ਫੜਨਾ। ਜੀ, ਜਿਸ ਤਰ੍ਹਾਂ ਤੁਹਾਨੂੰ ਅਸੈਸਰੀ ਵਗੈਰਾ ਚਾਹੀਦੀ ਹੁੰਦੀ ਹੈ ਤੇ ਇਹ ਕੌਣ ਪ੍ਰੋਵਾਈਡ ਕਰਵਾਉਂਦਾ ਹੈ? ਇਹ ਸਾਡੇ ਸਪੋਂਸਰ, ਜੀ ਜਿੱਦਾਂ ਕੋਈ ਵੀ ਕੰਪਨੀ ਸਪੋਂਸਰ ਕਰ ਸਕਦੀ ਆ ਸਾਨੂੰ, ਕੋਈ ਵੀ ਕੰਪਨੀਆਂ ਹੀ ਕਰਦੀਆਂ ਜ਼ਿਆਦਾਤਰ, ਤਾਂ ਜਿੱਦਾਂ ਹੁਣ ਮੇਰੇ, ਮੈਂ ਤੁਹਾਨੂੰ ਦੱਸਦਾ, ਮੈਂ ਜਦੋਂ ਵਰਲਡ ਕੱਪ ਦੇ ਵਿੱਚ ਜਾਣਾ ਸੀ, ਮੇਰੇ ਕੋਲ ਕੋਈ ਸਪੋਂਸਰਸ਼ਿਪ ਨਹੀਂ ਸੀਗੀ, ਜ਼ੀਰੋ ਸਪੋਂਸਰਸ਼ਿਪ ਸੀ, ਪਰ ਫੋਟੋਸ ਕੰਪਨੀ ਆ ਇੰਗਲੈਂਡ ਦੀ, ਅਤੇ ਉਹਨੇ ਮੈਨੂੰ ਸਪੋਂਸਰ ਕੀਤਾ ਸੀ, ਉਹਦੇ ਜਿਹੜੇ ਉਹਨਾਂ ਸਰਦਾਰ ਸੁਰਿੰਦਰ ਸਿੰਘ ਨਿੱਜਰ ਜੀ, ਅਤੇ ਨਾਲ ਉਹਨਾਂ ਦੇ ਮੋਂਟੀ ਸਾਈਕਲ ਜੀ ਸੀਗੇ ਉਸ ਸਮੇਂ। ਹਾਂਜੀ, ਉਹਨਾਂ ਨੇ ਕਰਵਾਇਆ ਸੀ, ਮੈਨੂੰ ਸਪੋਂਸਰ ਕਰਵਾਇਆ ਸੀ ਫੋਟੋਸ ਕੰਪਨੀ ਤੋਂ। ਫਿਰ ਉਸ ਤੋਂ ਬਾਅਦ ਪਾਇਲਟ ਸਪੋਰਟਸ ਸੀਗੀ, ਉਹਨਾਂ ਨੇ ਮੈਨੂੰ ਆਪਣੀ ਕ੍ਰਿਕਟ ਕਿੱਟ ਅਤੇ ਆਪਣਾ ਜਿਹੜਾ ਸਮਾਨ ਸੀਗਾ ਉਹਨਾਂ ਨੇ ਮੈਨੂੰ ਸਪੋਂਸਰ ਕੀਤਾ ਸੀ। ਅਤੇ ਫਿਰ ਉਸ ਤੋਂ ਬਾਅਦ ਮੈਨੂੰ ਨਿਊ ਬੈਲੈਂਸ ਹੋ ਗਈ, ਹੈ ਨਾ, ਐਸ ਪੀ ਸੌਂਦੀ ਨਿਊ ਬੈਲੈਂਸ, ਉਹਨਾਂ ਨੇ ਸਪੋਂਸਰ ਕੀਤਾ ਮੈਨੂੰ, ਹੈ ਨਾ। ਅਤੇ ਫਿਰ ਉਸ ਤੋਂ ਬਾਅਦ ਜਦੋਂ ਆਪਾਂ ਟੂਰਨਾਮੈਂਟ ਕਰਾਉਂਦੇ ਰਹੇ, ਫਿਰ ਇਹਨਾਂ ਸਾਰਿਆਂ ਨੇ ਉਹ ਟੂਰਨਾਮੈਂਟ ਦੇ ਵਿੱਚ ਵੀ ਸਾਨੂੰ ਸਪੋਂਸਰ ਕੀਤਾ, ਕਿੰਗਸ ਇਲੈਵਨ ਪੰਜਾਬ ਨੇ ਵੀ ਸਾਨੂੰ ਸਪੋਂਸਰ ਕੀਤਾ, ਪੀ ਸੀ ਏ ਕ੍ਰਿਕਟ ਐਸੋਸੀਏਸ਼ਨ, ਪੰਜਾਬ ਕ੍ਰਿਕਟ ਐਸੋਸੀਏਸ਼ਨ ਨੇ ਵੀ ਸਾਨੂੰ ਸਪੋਂਸਰ ਕੀਤਾ, ਹੈ ਨਾ। ਅਤੇ ਹੋਰ ਕਈ ਇੰਟਰਨੈਸ਼ਨਲ ਖਿਲਾੜੀ ਆਏ ਜਿਨ੍ਹਾਂ ਨੇ ਅੱਗੇ ਵੱਧ ਕੇ ਸਾਡਾ ਸਾਥ ਦਿੱਤਾ। ਇਹ ਛੋਟੇ ਛੋਟੇ ਜਿਹੜੇ ਟੂਰਨਾਮੈਂਟ ਉਸ ਸਮੇਂ ਪੰਜਾਬ ਦੇ ਵਿੱਚ ਚੱਲ ਰਹੇ ਸੀਗੇ, ਉਹਨਾਂ ਨੂੰ ਸਪੋਂਸਰ ਕੀਤਾ, ਔਰ ਬਹੁਤ ਵੱਡੇ ਲੈਵਲ 'ਤੇ ਇਹਨਾਂ ਨੂੰ ਆਪਾਂ ਲੈ ਕੇ ਗਏ। ਪੀ ਸੀ ਏ ਸਟੇਡੀਅਮ ਮੋਹਾਲੀ ਦੇ ਵਿੱਚ ਵੀ ਟੂਰਨਾਮੈਂਟ ਕਰਾਏ, ਔਰ ਕਿੰਗਸ ਇਲੈਵਨ ਪੰਜਾਬ ਜਿਹੜੇ ਉਸ ਸਮੇਂ ਸੀਗੇ ਉਹਨਾਂ ਨੇ ਸਾਨੂੰ ਪੂਰਾ ਸਪੋਂਸਰ ਕੀਤਾ, ਉਹਦਾ ਖਰਚਾ ਵਗੈਰਾ ਸਾਰਾ ਅਫੋਰਡ ਕੀਤਾ ਸੀ ਕਿੰਗਸ ਇਲੈਵਨ ਪੰਜਾਬ ਨੇ। ਜੀ, ਤਾਂ ਬਹੁਤ ਕੁਛ ਕੀਤਾ, ਔਰ ਫੋਟੋਸ ਵਾਲਿਆਂ ਨੇ ਵੀ ਉਹਦੇ ਵਿੱਚ ਆਪਣਾ ਸਪੋਂਸਰ ਦਿੱਤਾ ਸੀ ਸਾਨੂੰ, ਸਰਦਾਰ ਸੁਰਿੰਦਰ ਸਿੰਘ ਨਿੱਜਰ ਜੀ ਨੇ। ਅਤੇ ਇੱਕ ਕੰਪਨੀ ਹੋਰ ਸੀਗੀ ਗੜੇ ਰੋਡ 'ਤੇ, ਇਹਨਾਂ ਦਾ ਭੁੱਲ ਗਿਆ, ਫੁਕਰਾਜ ਓਇਲ, ਉਹਨਾਂ ਨੇ ਵੀ ਸਾਨੂੰ ਬਹੁਤ ਸਪੋਂਸਰ ਕੀਤਾ। ਜਿੱਦਾਂ ਨੌਰਥ ਜੋਨ ਹੋਇਆ ਜਾਂ ਨੈਸ਼ਨਲ ਲੈਵਲ ਦਾ ਕੋਈ ਟੂਰਨਾਮੈਂਟ ਹੋਇਆ ਉਸ ਸਮੇਂ ਕ੍ਰਿਕਟ ਐਸੋਸੀਏਸ਼ਨ ਫੋਰ ਦਾ ਬਲਾਈਂਡ ਇਨ ਪੰਜਾਬ ਦੇ ਜਿਹੜੇ ਟੂਰਨਾਮੈਂਟ ਚੱਲ ਰਹੇ ਸੀ, ਤਾਂ ਉਹਨਾਂ ਵਿੱਚ ਇਹ ਸਾਰੀਆਂ ਕੰਪਨੀਆਂ ਵੱਧ ਚੜ੍ਹ ਕੇ ਆਪਣਾ ਸਹਿਯੋਗ ਦਿੰਦੀਆਂ ਸੀ, ਹੈ ਨਾ। ਜੀ ਹਾਂਜੀ,
ਸੋ ਅੱਜ ਕ੍ਰਿਕਟ ਐਸੋਸੀਏਸ਼ਨ ਬਲਾਈਂਡ ਫੋਰ ਦਾ ਪੰਜਾਬ ਸਾਡੇ ਨਾਲ ਬੈਠੇ ਨੇ। ਜੇ ਅਸੀਂ ਗੱਲ ਕਰੀਏ ਤੇਜਿੰਦਰ ਪਾਲ ਦੀ, ਤਾਂ ਉਹਨਾਂ ਨੇ ਆਪਣੀ ਜ਼ਿੰਦਗੀ 'ਚ ਬਹੁਤ ਵੱਡੇ ਹੌਸਲੇ ਰੱਖੇ ਨੇ ਤੇ ਹੌਸਲੇ ਬੁਲੰਦ ਵੀ ਕੀਤੇ ਨੇ, ਆਪਣੇ ਇੱਕ ਏਮ ਨੂੰ ਸਾਧਿਆ ਹੈ ਔਰ ਉਸ ਨੂੰ ਪੂਰਾ ਵੀ ਕੀਤਾ ਹੈ। ਕਹਿੰਦੇ ਨੇ ਜ਼ਿੰਦਗੀ ਦੇ ਵਿੱਚ ਜਜ਼ਬਾ ਹੋਣਾ ਚਾਹੀਦਾ ਹੈ, ਹੌਸਲਾ ਹੋਣਾ ਚਾਹੀਦਾ ਹੈ, ਤੇ ਫਿਰ ਬੰਦਾ ਦੇਖੋ ਕਿਹੜੇ ਕਿਹੜੇ ਮੁਕਾਮ ਵੀ ਹਾਸਲ ਕਰਦਾ ਹੈ। ਕੁਝ ਹੋਰ ਆਪਣੀ ਜ਼ਿੰਦਗੀ ਦੀਆਂ ਕੁਝ ਖਾਸ ਇੰਟਰਸਟਿੰਗ ਗੱਲਾਂ ਸਾਡੇ ਨਾਲ ਸ਼ੇਅਰ ਕਰੋ। ਇੰਟਰਸਟਿੰਗ ਗੱਲਾਂ ਤਾਂ ਇਹੀ ਹੁੰਦੀਆਂ ਜੀ, ਜੋ ਆਪਾਂ ਲਾਈਫ ਦੇ ਵਿੱਚ ਕਰਦੇ ਜਾਂਦੇ ਹਾਂ ਉਹ ਇੰਟਰਸਟਿੰਗ ਹੁੰਦਾ ਜੀ। ਆਪਾਂ ਕੁਝ ਨਾ ਕਰੀਏ ਤਾਂ ਕੁਝ ਵੀ ਇੰਟਰਸਟਿੰਗ ਨਹੀਂ ਹੁੰਦਾ। ਬਿਲਕੁਲ। ਤੇ ਬਸ ਸਾਡੇ ਲਈ ਤਾਂ ਗਰਾਊਂਡ ਗਰਾਊਂਡ ਤੋਂ ਘਰ, ਘਰ ਤੋਂ ਗਰਾਊਂਡ, ਬਸ ਇਹੀ ਇੰਟਰਸਟਿੰਗ ਹੁੰਦਾ, ਹੋਰ ਤਾਂ ਕੁਝ ਨਹੀਂ ਹੁੰਦਾ। ਬਿਲਕੁਲ। ਕਾਫੀ ਸਾਰੇ ਲੋਕ ਨੇ ਜੋ ਆਪਣੇ ਘਰਾਂ ਵਿੱਚ ਬੈਠ ਕੇ ਕਹਿੰਦੇ ਨੇ ਕਿ ਅਸੀਂ ਕੁਛ ਨਹੀਂ ਕਰ ਸਕਦੇ। ਦੇਖੋ, ਮਨ 'ਚ ਜਜ਼ਬਾ ਹੋਣਾ ਚਾਹੀਦਾ ਤੇ ਤੁਸੀਂ ਬਹੁਤ ਕੁਛ ਕਰ ਸਕਦੇ ਹੋ। ਕੁਛ ਆਪਣੀ ਇਹੋ ਜਿਹੀ ਗੱਲ ਜੋ ਤੁਸੀਂ ਮੀਡੀਆ ਸਾਹਮਣੇ ਰੱਖਣਾ ਚਾਹੁੰਦੇ ਹੋ, ਜੋ ਅੱਜ ਤੱਕ ਤੁਹਾਡੀ ਕੰਪਲੀਟ ਨਾ ਹੋਈ ਹੋਵੇ? ਨਹੀਂ, ਮੀਡੀਆ ਦੀ ਵਜ੍ਹਾ ਨਾਲ ਤਾਂ ਸਾਰਾ ਕੁਛ ਕੰਪਲੀਟ ਹੋ ਹੀ ਜਾਂਦਾ ਜੀ, ਕਿਉਂਕਿ ਇੰਨੇ ਸਾਰੇ ਟੂਰਨਾਮੈਂਟ ਕਰਵਾਏ ਆ ਪੰਜਾਬ ਦੇ ਵਿੱਚ। ਤੁਹਾਨੂੰ ਦੱਸਿਆ ਕਿ ਕਿੰਨਾ ਸਾਰੀ ਸਪੋਂਸਰਸ਼ਿਪ ਨਾਲ ਜੁੜੀ ਹੋਈ ਸੀ ਨਾ, ਜੁੜੀ ਹੋਈ ਆ, ਹੈ ਨਾ, ਤੇ ਇਹ ਸਾਰਾ ਯੋਗਦਾਨ ਮੀਡੀਆ ਦਾ ਹੀ ਆ। ਤੇ ਮੈਂ ਇੱਕ ਤੁਹਾਡੇ ਜ਼ਰੀਏ ਜ਼ਰੂਰ ਮੈਸੇਜ ਦੇਵਾਂਗਾ ਕਿ ਪਲੀਜ਼ ਮੀਡੀਆ ਜਿਹੜੀ ਕਿਸੇ ਵੀ ਪਲੇਅਰਸ ਦਾ ਜਾਂ ਕਿਸੇ ਦਾ ਵੀ ਇੰਟਰਵਿਊਜ਼ ਕਰਦੀ ਆ ਨਾ, ਉਹਨੂੰ ਕਮੈਂਟਸ 'ਤੇ ਉਹਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਮਾੜੀਆਂ ਚੀਜ਼ਾਂ ਤਾਂ ਸਾਰੇ ਹੀ ਦੇਖਦੇ ਤਾਂ ਸੁਣਦੇ ਆ, ਉਹਨਾਂ ਨੂੰ ਸ਼ੇਅਰ ਵੀ ਕਰਦੇ, ਕਮੈਂਟਸ ਵੀ ਕਰਦੇ। ਕੁਛ ਚੰਗੀਆਂ ਚੀਜ਼ਾਂ ਵੀ ਦੇਖਿਆ ਕਰੋ, ਸੁਣਿਆ ਕਰੋ, ਅਤੇ ਉਹਨਾਂ ਨੂੰ ਕਮੈਂਟਸ 'ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਜਿਹੜਾ ਇਹਨਾਂ ਦਾ ਹੌਸਲਾ ਨਾ ਉਹ ਹੋਰ ਵੱਧ ਸਕੇ। ਬਿਲਕੁਲ ਜੀ, ਬਿਲਕੁਲ। ਚੰਗੀਆਂ ਚੀਜ਼ਾਂ ਨੂੰ ਬੜੇ ਘੱਟ ਲੋਕ ਦੇਖਦੇ ਨੇ ਤੇ ਮਾੜੀਆਂ ਚੀਜ਼ਾਂ ਨੂੰ ਬਹੁਤ ਜ਼ਿਆਦਾ ਪ੍ਰਮੋਟ ਕਰਦੇ ਨੇ ਤੇ ਫਿਰ ਉਹਨਾਂ ਨੂੰ ਬਹੁਤ ਜ਼ਿਆਦਾ ਵਿਊਜ਼ ਵੀ ਆਉਂਦੇ ਨੇ। ਜਿਸ ਤਰ੍ਹਾਂ ਅੱਜ ਕੱਲ੍ਹ ਅਸੀਂ ਸੋਸ਼ਲ ਮੀਡੀਆ ਦੀ ਗੱਲ ਕਰਦੇ ਹਾਂ, ਰੀਲ ਅਤੇ ਰਿਐਲਿਟੀ ਦੇ ਵਿੱਚ ਬਹੁਤ ਫਰਕ ਹੁੰਦਾ ਹੈ। ਤਾਂ ਜੋ ਰਿਐਲਿਟੀ ਹੈ ਬਿਲਕੁਲ ਸਾਡੇ ਸਾਹਮਣੇ ਹੈ, ਅਤੇ ਇਹਨਾਂ ਚੀਜ਼ਾਂ ਨੂੰ ਦੇਖਿਆ ਕਰੋ, ਗੱਲਾਂ ਨੂੰ ਸੁਣਿਆ ਕਰੋ ਅਤੇ ਨਾਲ ਦੀ ਨਾਲ ਪ੍ਰਮੋਸ਼ਨ ਵੀ ਕਰਿਆ ਕਰੋ। ਸੋ ਗੱਲਬਾਤ ਕਰਨਾ ਚਾਹਾਂਗੇ ਕਿ ਘਰ ਦੇ ਵਿੱਚ ਸਭ ਨਾਲ ਜ਼ਿਆਦਾ ਸਪੋਰਟ ਕਿਹਦੀ ਸੀ? ਘਰ ਵਿੱਚ ਸਭ ਨਾਲੋਂ ਜ਼ਿਆਦਾ ਸਪੋਰਟ ਤਾਂ ਮਦਰ ਫਾਦਰ ਦੀ ਹੁੰਦੀ ਆ ਜੀ। ਜੀ ਹਾਂਜੀ ਹਾਂਜੀ। ਤੁਸੀਂ ਮੈਰਿਡ ਹੋ? ਨਹੀਂ ਨਹੀਂ, ਅਨਮੈਰਿਡ ਹੋ। ਹਾਂਜੀ। ਤੇ ਕਿੱਦਾਂ ਦਾ ਲਾਈਫ ਪਾਰਟਨਰ ਚਾਹੁੰਦੇ ਹੋ? ਲਾਈਫ ਪਾਰਟਨਰ ਤਾਂ ਜੀ ਇਦਾਂ ਦਾ ਹੀ ਹੁੰਦਾ ਕਿ ਹੁਣ ਇੰਨਾ ਕੁਛ ਅਚੀਵ ਕੀਤਾ ਹੋਇਆ ਕਿ ਜਦੋਂ ਹੁਣ ਕੱਲ ਨੂੰ ਮੈਰਿਜ ਕਰਾਂ ਕਿ ਜਿਹੜੇ ਮੇਰੇ ਗੋਲ ਫਾ ਤਾਂ ਮੈਂ ਚਲੋ ਗੋਲ ਕਰ ਹੀ ਰਿਹਾ, ਅਚੀਵ ਕਰ ਹੀ ਰਿਹਾ, ਹੌਲੀ ਹੌਲੀ ਆਪਣਾ ਪ੍ਰੋਜੈਕਟ ਅੱਗੇ ਹੌਲੀ ਹੌਲੀ ਵਧਾ ਰਿਹਾ, ਹੈ ਨਾ। ਤੇ ਜਦੋਂ ਮੈਂ ਥੋੜਾ ਜਿਹਾ ਹੋਰ ਅੱਗੇ ਵਧਾਂ ਤਾਂ ਜਿਹੜੇ ਉਹਨਾਂ ਨੂੰ ਕੈਪਚਰਿੰਗ ਕਰ ਸਕੇ, ਉਹ ਆਣ ਕੇ ਸੰਭਾਲ ਸਕੇ। ਕਿਆ ਬਾਤ ਹੈ, ਇਹੀ ਹੁੰਦਾ। ਹਾਂਜੀ, ਹਮੇਸ਼ਾ ਲਾਈਫ ਪਾਰਟਨਰ ਇਹੀ ਹੁੰਦਾ ਕਿ ਉਸਨੂੰ ਸਮਝਣ ਵਾਲਾ ਹੋਵੇ, ਉਹਦੀਆਂ ਜੋ ਮਿੱਠੀਆਂ ਯਾਦਾਂ ਨੇ ਉਸਨੂੰ ਵੀ ਸੰਭਾਲਣ ਵਾਲਾ ਹੋਵੇ, ਬਿਕੋਜ਼ ਇੰਨੇ ਟਾਈਮ ਦਾ ਸਟਰਗਲ ਹੈ, ਇੰਨੇ ਟਾਈਮ ਦੀ ਮਿਹਨਤ ਹੈ, ਅਤੇ ਇਹਨਾਂ ਦੀਆਂ ਹਰ ਇੱਕ ਮੂਮੈਂਟ ਨੂੰ ਉਹ ਸੰਭਾਲ ਕੇ ਵੀ ਰੱਖੇ। ਕੁਝ ਹੋਰ ਇੰਟਰਸਟਿੰਗ ਗੱਲਾਂ ਲਈ ਜੁੜੇ ਰਹਿਣਾ ਸਾਡੇ ਨਾਲ ਜੀ ਸੇਂਟ ਸੋਲ ਦਾ ਟਾਈਮ। ਸੋ ਮੈਂ ਹਾਂ ਕੋਮਲ, ਕੈਮਰਾਮੈਨ ਵਿਰੋਧ ਦੇ ਨਾਲ, ਅਤੇ ਅੱਜ ਸਾਡੇ ਨਾਲ ਜੁੜੇ ਸਨ ਜੀ ਬਹੁਤ ਹੀ ਬਿਹਤਰੀਨ ਕ੍ਰਿਕਟਰ ਤੇਜਿੰਦਰ ਪਾਲ ਜੀ। ਉਹਨਾਂ ਨੇ ਮੈਸੇਜ ਵੀ ਬਹੁਤ ਅੱਛਾ ਦਿੱਤਾ, ਮੈਸੇਜ ਨੂੰ ਸੁਣ ਕੇ ਗੌਰ ਜ਼ਰੂਰ ਕਰਿਓ, ਅਤੇ ਨਾਲ ਦੀ ਨਾਲ ਬਣੇ ਰਹੋ ਸੇਂਟ ਸੋਲ ਦੇ ਟਾਈਮਸ ਨਾਲ।